कि सोराइसिस है की चीज़? सोराइसिस एक बड़ी ही बुरी बीमारी है। बीमारी तो सारियां बुरियां होंदियां, जी। लेकिन सोराइसिस रब किसे ਨੂੰ ਨਾ ਲਾਵੇ। ਇਹ ਪੁਰਾਣੇ ਜ਼ਮਾਨੇ 'ਚ ਇਹਨੂੰ ਕੋੜ ਕਹਿੰਦੇ ਸੀਗੇ। ਜਦੋਂ ਇਹਦਾ ਇਲਾਜ ਨਹੀਂ ਸੀ ਨਿਕਲਿਆ, ਹੁਣ ਵੀ ਨਹੀਂ ਨਿਕਲਿਆ ਇਹਦਾ ਇਲਾਜ ਐਕਚੁਅਲੀ ਤੇ ਇਹਦਾ ਕੋਈ ਇਲਾਜ ਨਹੀਂ ਹੈਗਾ। ਜਿਹਨੂੰ ਸੋਰਾਇਸਿਸ ਹੋ ਜਾਂਦਾ ਉਹ ਵਿਚਾਰਾ ਸਾਰੀ ਜ਼ਿੰਦਗੀ ਕਰੀਮਾਂ ਨਾਲ ਹੀ ਗੁਜ਼ਾਰਾ ਕਰਦਾ ਜਾਂ ਐਂਟੀਬਾਇਓਟਿਕਸ ਜਾਂ ਸਟੀਰਾਇਡਸ ਖਾ ਕੇ ਗੁਜ਼ਾਰਾ ਕਰਦਾ। ਸਭ ਤੋਂ ਜਿਹੜੀ ਪਹਿਲੀ ਕਿਸਮ ਹੈ ਨਾ, ਛੋਟੀ ਕਿਸਮ, ਉਹਨੂੰ ਅਸੀਂ ਐਗਜ਼ੀਮਾ ਕਹਿ ਦਿੰਦੇ ਹਾਂ। ਹਾਲਾਂਕਿ ਐਗਜ਼ੀਮਾ ਉਹ ਨਹੀਂ ਹੁੰਦਾ, ਉਹ ਸੋਰਾਇਸਿਸ ਹੁੰਦਾ। ਇਹ ਸਕਿਨ ਦੀ ਡਿਜ਼ੀਜ਼ ਹੈ, ਲੇਕਿਨ ਇਹਦੇ ਡਿਫਰੈਂਟ ਸਟਾਈਲ ਨੇ। ਇਹਦੀ ਜਿਹੜੀ ਪਹਿਲੀ ਕਿਸਮ ਹੈ ਨਾ, ਜਿਹੜੀ ਸਭ ਤੋਂ ਪਹਿਲੀ ਸਟਾਰਟ ਜਦੋਂ ਹੁੰਦਾ, ਕਈਆਂ ਨੂੰ ਉੱਥੋਂ ਹੀ ਸ਼ੁਰੂ ਹੁੰਦਾ, ਉਹ ਛੋਟੇ ਰੈੱਡ ਸਪੌਟਸ ਬਣਦੇ ਆ, ਛੋਟੇ ਨਿੱਕੇ ਗੋਲ ਦਾਇਰੇ ਨੇ। ਬਿਲਕੁਲ। ਬਹੁਤ ਸਪੌਟ ਛੋਟੇ ਜਿਵੇਂ ਉਹਨਾਂ ਨੂੰ ਲੱਗਦਾ ਕਿ ਜਿਵੇਂ ਕੋਈ ਚੀਜ਼ ਕੱਟ ਗਈ ਹੈ। ਐਸਾ ਨਹੀਂ ਹੁੰਦਾ, ਲੇਕਿਨ ਉਹ ਗੋਲ ਉਹ ਅਗਰ ਤੁਹਾਡੇ ਬਣਨਾ ਸ਼ੁਰੂ ਹੋ ਜਾਣ ਹੋਲ ਸਾਈਜ਼ ਦੇ, ਤੇ ਤੁਸੀਂ ਸਮਝ ਲਓ ਤੁਹਾਨੂੰ ਪਹਿਲੀ ਕਿਸਮ ਦਾ ਸੋਰਾਇਸਿਸ ਹੋ ਗਿਆ। ਰੱਬ ਨਾ ਕਰੇ ਕਿਸੇ ਨੂੰ ਵੀ ਹੋਵੇ ਜੀ। ਸਕਿਨ ਦੀ ਡਿਜ਼ੀਜ਼ਾਂ ਨਾਲ ਇੱਚੀ ਹੁੰਦਾ ਉਹ। ਫਿਰ ਦੂਸਰੀ ਕਿਸਮ ਦਾ ਜਿਹੜਾ ਉਹਦੇ ਵਿੱਚ ਉਹੀ ਗੋਲ ਸਪੌਟ ਇਕੱਠੇ ਹੋਣਾ ਸ਼ੁਰੂ ਹੋ ਜਾਂਦੇ ਨੇ, ਤੇ ਉਹ ਵੱਡਾ ਗੋਲ ਸਪੌਟ ਬਣ ਜਾਂਦਾ ਐਡੇ ਸਾਈਜ਼ ਦਾ। ਅੱਛਾ ਜੀ। ਜਿਹੜੇ ਪਹਿਲੇ ਤਾਂ ਛੋਟੇ ਸਾਈਜ਼ ਦੇ ਜੀ। ਥੋੜੀ ਜਗ੍ਹਾ ਤੇ ਜੀ। ਜਾਂ ਪੂਰੀ ਬੋਡੀ ਤੇ ਹੁੰਦੇ, ਫਿਰ ਉਹ ਸਲੋਲੀ ਵੱਡੇ ਬਣ, ਉਹ ਇਕੱਠੇ ਹੋਣਾ ਸ਼ੁਰੂ ਹੋ ਜਾਂਦੇ, ਤੇ ਇਕੱਠੇ ਹੋ ਕੇ ਉਹ ਵੱਡੇ ਬਣ ਜਾਂਦੇ ਨੇ। ਜੀ। ਇਹ ਵੀ ਗੋਲ ਸਪੌਟਸ ਨੇ। ਲੇਕਿਨ ਤੀਸਰੀ ਜਿਹੜੀ ਕਿਸਮ ਹੈ ਉਹਦੇ 'ਚ ਸੈਪਰੇਟ ਡਿਫਰੈਂਟ ਅਨਈਵਨ ਸ਼ੇਪਸ ਹੁੰਦੀਆਂ ਨੇ, ਲੇਕਿਨ ਵੈਲ ਡਿਫਾਈਨਡ ਹੁੰਦੀਆਂ ਨੇ। ਸੋ ਜੇ ਇਹਨਾਂ ਦੀਆਂ ਕਿਸਮਾਂ ਦਾ ਪਤਾ ਲਵਾਉਣਾ ਹੋਵੇ ਤਾਂ ਆਪਾਂ ਸ਼ੇਪਸ ਤੋਂ ਅੰਦਾਜ਼ਾ ਲਾ ਸਕਦੇ। ਸ਼ੇਪਸ ਤੋਂ ਵੀ ਪਲੱਸ ਉਹਨਾਂ ਦੇ ਰਿਜ਼ਲਟ ਤੋਂ ਵੀ। ਅੱਛਾ ਜੀ। ਕੁਛ ਦੇ ਵਿੱਚ ਵਾਈਟ ਸਕੇਲਸ ਉਤਰਦੇ ਨੇ, ਜੀ। ਕੁਛ ਦੇ ਵਿੱਚ ਰੈਡਿਸ਼ ਹੋ ਜਾਂਦਾ ਔਰ ਉਹਦੇ 'ਚੋਂ ਬਲੀਡਿੰਗ ਹੁੰਦੀ ਹੈ। ਕੁਛ 'ਚੋਂ ਵਾਈਟ ਕਿਸਮ ਦਾ ਮਟੀਰੀਅਲ ਨਿਕਲਦਾ ਹੈ, ਕੁਛ ਤੋਂ ਸਿਰਫ ਸਕੇਲਸ ਉਤਰਦੇ ਨੇ, ਸਿਲਵਰ ਜਾਂ ਵਾਈਟਿਸ਼ ਕਲਰ ਦੇ ਜੀ। ਜਾਂ ਰੈਡਿਸ਼ ਸਿਲਵਰ, ਇਸ ਤਰ੍ਹਾਂ ਦੇ ਸਕੇਲਸ ਜਿਹਨੂੰ ਕਹਿੰਦੇ ਆਪਾਂ ਛਿਲਕੇ ਉਤਰਦੇ। ਬਿਲਕੁਲ। ਉਹ ਜਦੋਂ ਅਨਈਵਨ ਹੋ ਜਾਂਦੇ ਨੇ ਨਾ, ਫਿਰ ਉਹ ਬਰਸਟ ਕਰ ਰਿਹਾ ਹੁੰਦਾ, ਫਿੱਟ ਰਿਹਾ ਹੁੰਦਾ ਉਹ ਇੰਜ, ਲੇਕਿਨ ਉਹਦੇ ਡਿਫਾਈਨਡ ਹੁੰਦੇ ਉਹਦੇ ਬਾਰਡਰਸ। ਫਿਰ ਇਹਦੀ ਇੱਕ ਹੋਰ ਨਿਸ਼ਾਨੀ ਹੈ ਕਿ ਇਹ ਕੰਨਾਂ ਦੇ ਪਿਛਲੀ ਸਾਈਡ ਤੇ ਵੀ ਅਕਸਰ ਹੁੰਦਾ ਹੈ। ਕਦੇ ਤੁਹਾਨੂੰ ਕਦੇ ਖਾਰਿਸ਼ ਮਹਿਸੂਸ ਹੋਏ ਨਾ, ਤੇ ਗੌਰ ਕਰ ਲੈਣਾ ਕਿ ਕਿਤੇ ਗਰਮ ਚੀਜ਼ਾਂ ਤਾਂ ਨਹੀਂ ਖਾ ਰਹੇ। ਇਹਦੇ ਮੈਂ ਦੱਸਦਾ ਸਾਰੀਆਂ ਕਿ ਤੁਸੀਂ ਕੀ ਅਵੋਇਡ ਕਰਨਾ। ਇਹ ਜਦੋਂ ਤੁਸੀਂ ਕਿਤੇ ਗਰਮ ਚੀਜ਼ਾਂ ਖਾਓ ਤੇ ਇੱਥੇ ਤੁਹਾਨੂੰ ਅਕਸਰ ਖਾਰਿਸ਼ ਹੁੰਦੀ ਹੈ ਕੰਨ। ਜੀ। ਇਹ ਉਹਨਾਂ ਲੋਕਾਂ ਨੂੰ ਹੁੰਦੇ ਜਿਹੜੇ ਪ੍ਰੋਨ ਟੂ ਸੋਰਾਇਸਿਸ ਹੋਣਗੇ। ਜੀ। ਔਰ ਜਿਨ੍ਹਾਂ ਲੋਕਾਂ ਨੂੰ ਕੰਨਾਂ ਦੇ ਪਿੱਛੇ ਖਾਰਿਸ਼ ਹੋਏ, ਉਹਨਾਂ ਦੇ ਪਿੱਛੇ ਨਿਸ਼ਾਨ ਵੀ ਬਣ ਜਾਂਦੇ ਨੇ। ਜੀ। ਜਿਨ੍ਹਾਂ ਦੇ ਪਿੱਛੇ ਨਿਸ਼ਾਨ ਬਣੇ ਨੇ, ਉਹਨਾਂ ਦੇ ਪਿੱਛੋਂ ਉਹੀ ਸਕੇਲਸ ਉਤਰਨੇ ਸ਼ੁਰੂ ਹੋ ਜਾਣਗੇ, ਜਾਂ ਉਹਨਾਂ ਦਾ ਉਹ ਬਲੀਡਿੰਗ, ਬਲੱਡ ਹਲਕਾ ਜਾਂ ਕੋਈ ਮਟੀਰੀਅਲ ਵਿੱਚੋਂ ਨਿਕਲੇਗਾ। ਜੀ। ਇਹ ਯੂਜੂਅਲੀ ਕਿਨਾਰਿਆਂ ਤੇ ਹੁੰਦਾ, ਜਿਵੇਂ ਇਹ ਕਿਨਾਰੇ ਨੇ, ਉਂਗਲੀਆਂ ਦੇ ਕਿਨਾਰੇ ਨੇ ਇਹ ਵਾਲੇ, ਜਾਂ ਕੂਣੀਆਂ ਤੇ ਹੁੰਦਾ ਹੈ, ਜਾਂ ਪੈਰਾਂ ਦੇ ਕਿਨਾਰਿਆਂ ਤੇ ਹੁੰਦਾ। ਜੀ। ਯਾਨੀ ਸਾਈਡਾਂ ਤੇ ਤੁਹਾਨੂੰ ਫੀਲ ਹੋਏਗਾ ਜ਼ਿਆਦਾਤਰ, ਲੇਕਿਨ ਇਹ ਜ਼ਰੂਰੀ ਨਹੀਂ ਹੈ ਸਾਈਡਾਂ ਤੇ ਹੋਏ। ਇਹ ਤੇ ਅਗਲੀ ਕਿਸਮ ਹੈ ਨਾ, ਇਹ ਉਸ ਤੋਂ ਪਹਿਲੇ ਵੀ ਹੋ ਸਕਦਾ, ਔਰ ਇਹ ਛੋਟੇ ਸਪੌਟਸ ਵਾਲਾ ਵੀ ਇਹ ਹੋ ਸਕਦਾ। ਸਿਰਫ ਇਹ ਡਿਪੈਂਡ ਕਰਦਾ ਹੈ ਕਿ ਡਾਕਟਰ ਨੇ ਉਹਦੀ ਜਜਮੈਂਟ ਐਗਜ਼ੀਮਾ ਕੀਤੀ ਹੈ, ਬਿਲਕੁਲ, ਜਾਂ ਉਹਨੂੰ ਪਤਾ ਲੱਗ ਗਿਆ ਹੈ ਕਿ ਸੋਰਾਇਸਿਸ ਹੈ। ਜੀ। ਅਗਰ ਉਹਨੇ ਐਗਜ਼ੀਮਾ ਸਮਝ ਕੇ ਤੁਹਾਨੂੰ ਦਵਾਈਆਂ ਦਿੰਦਾ ਰਿਹਾ ਤਾਂ ਆਰਾਮ ਨਹੀਂ ਆਉਣਾ। ਜੀ। ਸੋਰਾਇਸਿਸ ਦੀਆਂ ਦਵਾਈਆਂ ਵੀ ਐਲੋਪੈਥਿਕਸ ਤਾਂ ਹੈ ਹੀ ਕੋਈ ਨਹੀਂ ਹੈ, ਉਹ ਜਸਟ ਸਟੀਰਾਇਡਸ, ਐਂਟੀਬਾਇਓਟਿਕਸ ਔਰ ਕਰੀਮਸ ਨੇ, ਐਂਟੀਬਾਇਓਟਿਕ ਕਰੀਮਸ। ਉਹ ਜਿੰਨੀ ਦੇਰ ਲਾਓਗੇ ਤੁਸੀਂ ਉਨੀ ਦੇਰ ਆਰਾਮ ਆਏਗਾ। ਬੜੇ ਲੋਕਾਂ ਦੀ ਇਹ ਪ੍ਰੋਬਲਮ ਹੁੰਦੀ ਹੈ ਜੀ, ਜੇ ਕੋਈ ਸਕਿਨ ਰਿਲੇਟਡ ਉਹਨਾਂ ਨੂੰ ਪ੍ਰੋਬਲਮ ਹੋਵੇ, ਉਹ ਕਹਿ ਦਿੰਦੇ ਜਿੰਨਾ ਟਾਈਮ ਅਸੀਂ ਦਵਾਈ ਖਾਂਦੇ ਆ ਉਹਨਾਂ ਟਾਈਮ ਸਾਨੂੰ ਫਰਕ ਰਹਿੰਦਾ, ਪਰ ਮੈਨੂੰ ਲੱਗਦਾ ਕਿ ਉਹਦੀ ਪਛਾਣ ਨਹੀਂ ਕੀਤੀ ਜਾਂਦੀ। ਉਹਦੀ ਆਬਜ਼ਰਵੇਸ਼ਨ ਸਹੀ ਨਹੀਂ ਹੈ ਜੀ। ਜਿਹੜੇ ਡਾਕਟਰ ਨੂੰ ਪਤਾ ਲੱਗ ਜਾਏਗਾ ਨਾ, ਉਹ ਲੇਕਿਨ ਉਹਨਾਂ ਕੋਲ ਫਿਰ ਉਹਦੀ ਦਵਾਈ ਵੀ ਤੇ ਸਟੀਰਾਇਡਸ ਹੀ ਆ ਨਾ, ਐਂਟੀਬਾਇਓਟਿਕਸ ਤੇ ਸਟੀਰਾਇਡਸ। ਦਵਾਈ ਤਾਂ ਫਿਰ ਵੀ ਨਹੀਂ ਹੈਗੀ ਜੀ। ਦਵਾਈ ਇਹਦੀ ਹੋਮਿਓਪੈਥਿਕ ਦੀ ਬੈਸਟ ਆ। ਹੁਣ ਜਦੋਂ ਇਹਦੀ ਦਵਾਈ ਤੇ ਆਉਂਦੇ ਆਪਾਂ, ਉਸ ਤੋਂ ਪਹਿਲੇ ਮੈਂ ਤੁਹਾਨੂੰ ਇਹਦੀਆਂ ਇਹਤਿਆਤਾਂ ਦੱਸਦਾ ਕਿ ਜਦੋਂ ਤੁਹਾਨੂੰ ਇਹ ਡਾਊਟ ਹੋ ਜਾਵੇ ਤੁਸੀਂ ਇਹਦੀਆਂ ਇਹਤਿਆਤਾਂ ਕੀ ਕਰਨੀਆਂ ਨੇ। ਬਿਲਕੁਲ। ਇੱਕ ਤੇ ਕਿ ਇਹ ਬੈੱਡ ਬਗਸ ਕੱਟ ਜਾਣ ਤਾਂ ਵੀ ਗੋਲ ਨਿਸ਼ਾਨ ਬਣਦੇ ਨੇ, ਛੋਟੇ ਬੈੱਡ ਬਗਸ ਨਹੀਂ ਹੁੰਦੇ। ਜੀ। ਉਹ ਵੀ ਚੈੱਕ ਕਰ ਲਓ ਕਿ ਕਿਤੇ ਤੁਹਾਡੇ ਘਰ 'ਚ ਉਹ ਤੇ ਨਹੀਂ ਹੈਗੇ ਛੋਟੇ, ਉਹ ਕਿਤੇ ਬੈਡਸ ਦੇ ਥੱਲੇ, ਕਾਰਪੇਟਸ ਦੇ ਥੱਲੇ। ਜੀ। ਕਿਤੇ ਉਹ ਪਹਿਲੇ ਉਹਦਾ ਪੈਸਟ ਕੰਟਰੋਲ ਚੈੱਕ ਕਰਾ ਲਓ। ਅਗਰ ਉਹ ਨਹੀਂ ਹੈਗੇ, ਜਿਨ੍ਹਾਂ ਘਰਾਂ 'ਚ ਕਾਰਪੇਟ ਹੈ, ਇਹ ਅਕਸਰ ਉਹਨਾਂ ਘਰਾਂ 'ਚ ਹੁੰਦਾ, ਔਰ ਜਿੱਥੇ ਮੌਸਮ ਠੰਡਾ ਇਹ ਅਕਸਰ ਉੱਥੇ ਹੁੰਦਾ। ਹੁਣ ਆਪਣੇ ਮੁਲਕਾਂ 'ਚ ਸੋਰਾਇਸਿਸ ਬਹੁਤ ਘੱਟ ਆ। ਬਿਲਕੁਲ। ਇੰਡੀਆ, ਪਾਕਿਸਤਾਨ, ਬੰਗਲਾਦੇਸ਼, ਉੱਥੇ ਸੋਰਾਇਸਿਸ ਬਹੁਤ ਘੱਟ ਹੋਏਗਾ। ਜੀ। ਇੱਥੇ ਬਹੁਤ ਜ਼ਿਆਦਾ ਸਕਿਨ ਦੀ ਡਿਜ਼ੀਜ਼। ਇੱਥੇ ਜਿਹੜਾ ਬੱਚਾ ਪੈਦਾ ਹੁੰਦਾ ਨਾ, 10 ਚੋਂ 7 ਬੱਚਿਆਂ ਨੂੰ ਐਗਜ਼ੀਮਾ ਦੀ ਪ੍ਰੋਬਲਮ ਹੁੰਦੀ। ਬਿਲਕੁਲ। ਉਹ ਸ਼ੁਰੂ 'ਚ ਤੇ ਜ਼ਾਹਿਰ ਹੈ ਪਹਿਲੇ ਦਿਨ ਹੀ ਉਹਨਾਂ ਨੂੰ ਸੋਰਾਇਸਿਸ ਤੇ ਨਹੀਂ ਹੋ ਜਾਂਦਾ, ਉਹਨਾਂ ਨੂੰ ਤੇ ਐਗਜ਼ੀਮਾ ਹੋਏਗਾ ਪਹਿਲੇ। ਉਹ ਉਹਨਾਂ ਦੀ ਸਕਿਨ ਦੀ ਕੋਈ ਨਾ ਕੋਈ ਡਿਜ਼ੀਜ਼ ਉਹਨਾਂ ਨੂੰ ਜ਼ਰੂਰ ਹੁੰਦੀ, ਜਿਹੜੇ ਬੱਚੇ ਪੈਦਾ ਹੁੰਦੇ ਇੱਥੇ। 5, 6, 7 ਬੱਚਿਆਂ ਨੂੰ 10 ਚੋਂ ਜ਼ਰੂਰ ਹੁੰਦੀ। ਫਿਰ ਇਹਦੀ ਇਹਤਿਆਤ ਕੀ ਹੈ?
ਅਗਰ ਪੂਰੇ ਦੀ ਇਹਤਿਆਤ ਮੈਂ ਤੁਹਾਨੂੰ ਮੇਨ ਇਹਤਿਆਤਾਂ ਦੱਸਾਂ ਤੇ 2 ਲਾਈਨਾਂ 'ਚ ਦੱਸਿਆ ਜਾ ਸਕਦੀ ਹੈ। ਇੱਕ ਉਹ ਚੀਜ਼ਾਂ ਜਿਹੜੀਆਂ ਬਾਈ ਨੇ, ਬਾਈ ਸਮਝਦੇ ਹੋ, ਬਿਲਕੁਲ ਤੇ ਇੱਕ ਉਹ ਜਿਹੜੀਆਂ ਚੀਜ਼ਾਂ ਗਰਮ 'ਚ ਤਲੀਆਂ ਹੋਈਆਂ ਵੀ ਆ ਜਾਂਦੀਆਂ ਨੇ ਜੀ। ਬਾਈ ਚੀਜ਼ਾਂ 'ਚ ਕੀ ਹੁੰਦਾ? ਵਾਈਟ ਚਨੇ, ਛੋਲੇ ਜੀ, ਗੋਭੀ, ਸਾਗ, ਪਾਲਕ, ਆਲੂ, ਇਹ ਬ੍ਰੋਕਲੀ, ਬ੍ਰੋਕਲੀ ਵੀ ਗੋਭੀ ਹੈ ਐਕਚੁਅਲੀ। ਬਿਲਕੁਲ ਇਹ ਸਾਰੀਆਂ ਬਾਈ ਨੇ, ਇਹ ਨਹੀਂ ਖਾਣੀਆਂ, ਹੱਥ ਨਹੀਂ ਲਾਉਣਾ। ਜਿਹਨੂੰ ਵੀ ਇਹ ਡਾਊਟ ਹੋ ਗਿਆ ਜਾਂ ਜਿਹਨੂੰ ਹੋਇਆ ਜੀ, ਦੂਸਰੀਆਂ ਜਿਹੜੀਆਂ ਗਰਮ ਚੀਜ਼ਾਂ ਨੇ ਉਹਦੇ 'ਚ ਸਭ ਤੋਂ ਪਹਿਲਾਂ ਤਾਂ ਗਰਮ ਪਾਣੀ ਆ ਗਿਆ ਜੀ, ਉਹ ਨਹੀਂ ਪੀਣਾ। ਦੂਸਰੇ ਨੰਬਰ ਤੇ ਉਹਦੇ 'ਚ ਆ ਗਿਆ ਚਾਹ, ਕੌਫੀ, ਚਾਹ ਤੇ ਕੌਫੀ ਸਾਰੇ ਗਰਮ ਹੀ ਹਨ। ਜੀ। ਤੀਸਰੇ ਨੰਬਰ ਤੇ ਆ ਗਿਆ ਅੰਡੇ, ਐਗਸ, ਸੌਰੀ ਜੀ, ਫਿਸ਼ ਆ ਗਈ। ਅੱਗੇ ਡਰਾਈ ਫਰੂਟਸ ਆ ਗਏ, ਨਟਸ, ਜਿੰਨੇ ਨਟਸ ਨੇ ਸਾਰੇ ਗਰਮ ਨੇ, ਜਿੰਨੇ ਡਰਾਈ ਫਰੂਟਸ ਨੇ ਸਾਰੇ ਗਰਮ ਨੇ, ਕੋਈ ਡਰਾਈ ਫਰੂਟ ਨੂੰ ਹੱਥ ਨਹੀਂ ਲਾਉਣਾ। ਗਰਮ ਤੇ ਬਾਈ ਇਹਨਾਂ ਦੇ ਕਰੀਬ ਨਹੀਂ ਜਾਣਾ। ਗਰਮ ਪਾਣੀ ਵੀ ਨਹੀਂ ਪੀਣਾ, ਵਾਰਮ ਪਾਣੀ ਦਾ ਵੈਸੇ ਹੀ ਜ਼ਹਿਰ ਆ ਨਾ, ਉਹ ਤਾਂ ਪੀਣਾ ਹੀ ਨਹੀਂ ਚਾਹੀਦਾ। ਜਦੋਂ ਤੁਸੀਂ ਇਹ ਗਰਮ ਤੇ ਬਾਈ ਚੀਜ਼ਾਂ ਨੂੰ ਛੱਡ ਦਿਓਗੇ ਤੇ ਜਿਹੜਾ ਫਲੇਅਰ ਅਪ ਹੋ ਰਿਹਾ ਨਾ ਉਹ ਥੋੜਾ ਜਿਹਾ ਘਟੇਗਾ। ਅੱਛਾ ਜੀ, ਰੁਕੇਗਾ ਨਹੀਂ, ਖਤਮ ਨਹੀਂ ਹੋਏਗਾ ਇਹਦੇ ਨਾਲ ਜੀ, ਉਹ ਘਟੇਗਾ। ਲੇਕਿਨ ਅਗਰ ਤੁਸੀਂ ਮੈਡੀਸਨ ਖਾ ਰਹੇ ਹੋ ਤੇ ਨਾਲ ਕਿਸੇ ਦਿਨ ਤੁਸੀਂ ਅੰਡੇ ਖਾ ਲਏ, ਗਰਮ ਚੀਜ਼ਾਂ ਖਾ ਲਈਆਂ, ਕੋਈ ਬਾਈ ਚੀਜ਼ਾਂ ਖਾ ਲਈਆਂ, ਇਹ ਉਸੇ ਦਿਨ ਹੀ ਫਲੇਅਰ ਅਪ ਹੋ ਜਾਏਗਾ, ਫਿਰ ਉਸੇ ਦਿਨ ਹੀ ਬਾਹਰ ਆ ਜਾਏਗਾ। ਫਿਰ ਤੇ ਇਹਨੂੰ ਬਾਹਰ ਨਹੀਂ ਲਿਆਉਣਾ। ਜਦੋਂ ਤੁਸੀਂ ਮੈਡੀਸਨ ਖਾ ਵੀ ਰਹੇ ਹੋ ਤਦ ਵੀ ਗਰਮ ਚੀਜ਼ਾਂ ਨਹੀਂ ਖਾਣੀਆਂ, ਕਮ ਸੇ ਕਮ 6 ਮਹੀਨੇ ਤੋਂ ਸਾਲ। ਸਾਡੇ ਕੋਲ ਜਿਹੜੇ ਪੇਸ਼ੈਂਟ ਦਵਾਈ ਲੈ ਕੇ ਜਾਂਦੇ ਆ ਉਹਨਾਂ ਦਾ ਤੇ ਹਟ ਜਾਂਦਾ ਪਹਿਲੇ ਮਹੀਨੇ 'ਚ। ਡਾਕਟਰ ਸਾਹਿਬ, ਕਈ ਲੋਕ ਇਹ ਕਹਿੰਦੇ ਆ ਕਿ ਸਾਡੀ ਸਟਾਰਟਿੰਗ ਹੀ ਹੇਅਰਸ ਦੇ ਵਿੱਚੋਂ ਹੁੰਦੀ ਹੈ, ਜੇ ਸੋਰਾਇਸਿਸ ਦੀ ਗੱਲ ਕਰੀਏ ਜਾਂ ਕਿਵੇਂ। ਜ਼ਰੂਰੀ ਨਹੀਂ, ਤੁਹਾਨੂੰ ਦੱਸਿਆ ਨਾ 4 ਕਿਸਮਾਂ ਨੇ ਜੀ। ਤੇ ਕਿਸੇ ਕਿਸਮ ਦਾ ਵੀ ਹੋ ਸਕਦਾ ਜਿਹੜਾ ਇਹਨੂੰ ਕਹਿੰਦੇ ਨੇ ਸਕੈਲਪ ਦਾ ਸੋਰਾਇਸਿਸ। ਅੱਛਾ ਜੀ। ਉਹਦੇ 'ਚ ਵੀ ਸਕੇਲਸ ਉੱਤਰ ਨਹੀਂ ਹੈ ਜੀ। ਉਹ ਜਿਹੜੇ ਸਿਲਵਰ ਕਲਰ ਦੇ ਸਕੇਲਸ ਹੋਣਗੇ ਉਹਦੇ ਬੰਨੇ ਨਾ ਛਿਲਕੇ, ਇਹਦੇ 'ਚੋਂ ਕੁਝ ਮਟੀਰੀਅਲ ਵੀ ਨਿਕਲ ਸਕਦਾ। ਜਦੋਂ ਤੁਸੀਂ ਖਿਜਾਓਗੇ, ਖਿੱਚੋਗੇ ਉਹਨੂੰ, ਕੁਝ ਮਟੀਰੀਅਲ ਨਿਕਲੇਗਾ। ਫਿਰ ਇਹ ਕੰਨਾਂ ਦੇ ਪਿੱਛੇ ਲਾਜ਼ਮੀ ਹੋਏਗਾ, ਜਦੋਂ ਸਿਰ 'ਚ ਹੁੰਦਾ ਉਹਨੂੰ ਕੰਨਾਂ ਦੇ ਪਿੱਛੇ ਵੀ ਹੁੰਦਾ ਜੀ। ਉਹਦਾ ਕਿਨਾਰਿਆਂ ਵਾਲਾ ਹੁੰਦਾ, ਉਹਦਾ ਜਲਦੀ ਬਰਸਟ ਹੋਣ ਵਾਲਾ। ਪਹਿਲਾ ਤਾਂ ਇਹਤਿਆਤ ਹੈ ਕਿ ਗਰਮ ਚੀਜ਼ਾਂ ਤੇ ਐਸ਼ਰਾਈ ਚੀਜ਼ਾਂ ਨਹੀਂ ਖਾਣਾ। ਦੂਜੀ, ਖਾਣਾ ਕੀ ਹੈ? ਠੰਡੀਆਂ ਚੀਜ਼ਾਂ, ਜੀ, ਨਾਰਮਲ ਤੇ ਠੰਡੀਆਂ ਚੀਜ਼ਾਂ ਖਾਣੀ ਜੀ। ਠੰਡੀਆਂ ਚੀਜ਼ਾਂ 'ਚ ਕੀ ਆ ਜਾਂਦਾ? ਆਈਸਕ੍ਰੀਮ ਤੁਹਾਨੂੰ ਖਾਧੀ ਜਾ ਸਕਦੀ ਹੈ, ਜਿਨ੍ਹਾਂ ਦੀ ਤਾਸੀਰ ਠੰਡੀ ਹੈ, ਖਾ ਕੇ ਠੰਡਾ ਰਿਜ਼ਲਟ ਦਿੰਦੀਆਂ ਨੇ ਜੀ। ਤੁਕ ਮਲੰਗਾ ਪੀਤਾ ਜਾ ਸਕਦਾ, ਚੀਆ ਸੀਡਸ ਪੀਤੇ ਜਾ ਸਕਦੇ ਹੈ। ਇਹ ਚੀਜ਼ਾਂ ਖਾਣੀਆਂ ਚਾਹੀਦੀਆਂ ਠੰਡੀਆਂ ਚੀਜ਼ਾਂ। ਅੱਛਾ, ਹੁਣ ਇਹਦੇ ਘਰੇਲੂ ਕੋਈ ਇਲਾਜ ਨਹੀਂ ਹੈਗਾ। ਘਰੇਲੂ ਚੰਬਲ ਸੁਣੀ ਹੈ ਨਾ ਤੁਸੀਂ? ਚੰਬਲ ਇੱਕ ਹੁੰਦੀ ਆ, ਸਕਿਨ ਇੰਜ ਫਟ ਜਾਂਦੀ ਆ ਤੇ ਜੀ ਖੂਨ ਨਿਕਲਦਾ ਕਿਸੇ ਇੱਕ ਜਗ੍ਹਾ ਤੇ ਜੀ। ਬਿਲਕੁਲ, ਉਹ ਨਹੀਂ ਇਸ ਤਰ੍ਹਾਂ ਫੈਲਦੀ ਸਾਰੇ ਜਿਸਮ ਤੇ। ਉਹਦਾ ਘਰੇਲੂ ਇਲਾਜ ਹੈਗਾ। ਅੱਛਾ, ਲੇਕਿਨ ਸੋਰਾਇਸਿਸ ਦਾ ਘਰੇਲੂ ਇਲਾਜ ਸਿਰਫ ਇਹਤਿਆਤਾਂ ਨੇ। ਇਹਦੀ ਦਵਾਈ ਤੁਹਾਨੂੰ ਲੈਣੀ ਪੈਣੀ ਹੈ। ਬਿਲਕੁਲ, ਔਰ ਦਵਾਈ ਵੀ ਤੁਸੀਂ ਸਾਲ 1.5 ਸਾਲ ਲੈਣੀ ਹੈ ਜੀ। ਹਟ ਜਾਏਗਾ 1 ਮਹੀਨੇ 'ਚ, ਛੱਡ ਦਿਓਗੇ ਫਿਰ ਆ ਜਾਏ। ਐਡੀ ਜਲਦੀ ਜਾਣਾ ਨਹੀਂ ਹੈ ਜੀ। ਤੁਸੀਂ ਉਹ ਦਵਾਈ ਲੈਂਦੇ ਰਹਿਣਾ। ਤੁਹਾਡੀ ਜਿਹੜੀ ਦਵਾਈ ਆ ਉਹ ਇੱਕ ਦਿਨ ਲੈਣੀ ਅੱਜ ਜੀ, ਇੱਕ ਅਗਲੇ ਦਿਨ ਲੈਣੀ, ਇੱਕ ਉਸ ਤੋਂ ਅਗਲੇ ਦਿਨ ਲੈਣੀ, ਇੱਕ ਉਸ ਤੋਂ ਅਗਲੇ ਦਿਨ ਲੈਣੀ, ਫਿਰ 5ਵੇਂ ਦਿਨ ਤੋਂ ਫਿਰ ਪਹਿਲੀ। ਅੱਛਾ ਜੀ। ਯਾਨੀ 4 ਸ਼ੀਸ਼ੀਆਂ ਅਗਰ ਤੁਹਾਨੂੰ ਦਿੱਤੀਆਂ ਨਾ ਅਸੀਂ, ਅਗਰ ਸਾਨੂੰ ਹੋਰ ਕੁਛ ਨਹੀਂ ਹੈ, ਸਿਰਫ ਇਹ ਹੀ ਹੈ, ਤੇ ਇੱਕ ਅੱਜ ਲੈ ਲਈ ਸੁਬਹ ਉਹਦੇ 5-6 ਡ੍ਰੌਪ, ਦੂਸਰੀ ਦੇ ਕੱਲ੍ਹ ਲੈ ਲਏ, ਤੀਸਰੀ ਦੇ ਪਰਸੋਂ, ਚੌਥੀ ਦੇ ਅਗਲੇ ਦਿਨ, ਤੇ 4 ਬੋਤਲਾਂ ਹੋ ਗਈਆਂ। 5ਵੇਂ ਦਿਨ ਤੋਂ ਫਿਰ ਪਹਿਲੀ ਤੋਂ ਸ਼ੁਰੂ ਕਰ ਲਈਏ ਨੇ। ਬਿਲਕੁਲ, ਦਿਨ 'ਚ ਇੱਕ ਵਾਰੀ ਜਸਟ 5 ਡ੍ਰੌਪ ਲੈਣੇ ਜੀ। ਇੰਨਾ ਸੌਖਾ ਇਲਾਜ ਹੈ। ਬਿਲਕੁਲ ਜੀ। ਤੇ ਸੋਰਾਇਸਿਸ ਦੇ ਨਾਲ ਤਾਂ ਮੈਂ ਇਹ ਵੀ ਸੁਣਿਆ ਕਿ ਲੋਕਾਂ ਨੂੰ ਅਕਸਰ ਗੁੱਸਾ ਆਉਣ ਲੱਗ ਜਾਂਦਾ ਜਦੋਂ ਉਹਨਾਂ ਦੀ ਸਕਿਨ ਦੇ ਵਿੱਚ ਪ੍ਰੋਬਲਮ। ਸੋਰਾਇਸਿਸ ਦੇ ਨਾਲ ਅਰਥਰਾਈਟਿਸ ਵੀ ਹੁੰਦਾ। ਅੱਛਾ ਜੀ। ਹਾਂਜੀ ਜੀ। ਇਹਨੂੰ ਕਹਿੰਦੇ ਨੇ ਆਰਥੋਸੋਰਾਇਸਿਸ। ਇਹ ਵੀ ਇੱਕ ਕਿਸਮ ਹੈ। ਇਹ ਤੁਹਾਡੇ ਜੋੜ ਜਿਹੜੇ ਨਾ ਇਹ ਦੁਖਣੇ ਸ਼ੁਰੂ ਹੋ ਜਾਂਦੇ ਨੇ ਜੀ। ਉਸਾ ਤੇ ਕਿਸੇ ਵੀ ਡਿਜ਼ੀਜ਼ ਤੋਂ ਬਾਅਦ ਆਉਣਾ ਸ਼ੁਰੂ ਹੋ ਸਕਦਾ ਕਿ ਤੁਹਾਡਾ ਜਿਹੜਾ ਬ੍ਰੇਨ ਹੈ ਨਾ ਉਹ ਵੀਕ ਹੋਣਾ ਸ਼ੁਰੂ ਹੋ ਜਾਂਦਾ। ਬ੍ਰੇਨ 24 ਘੰਟੇ ਉਸ ਡਿਜ਼ੀਜ਼ ਵੱਲ ਬਿਜ਼ੀ ਹੈ। ਜਦੋਂ ਤੁਹਾਨੂੰ ਉਸ ਡਿਜ਼ੀਜ਼ ਵੱਲ ਬ੍ਰੇਨ ਨੇ ਰੱਖਿਆ ਹੋਇਆ ਤੇ ਉਹ ਬ੍ਰੇਨ ਨੂੰ ਬਲੱਡ ਦੀ ਸਪਲਾਈ ਵੇਨਸ ਨੂੰ ਪੂਰੀ ਨਹੀਂ ਮਿਲਦੀ। ਬਿਲਕੁਲ, ਜਦੋਂ ਤੁਹਾਡਾ ਉਹ ਬਲੱਡ ਦੀ ਸਪਲਾਈ ਨਹੀਂ ਪੂਰੀ ਮਿਲਦੀ, ਬ੍ਰੇਨ ਦੀ ਸਟਰੈਂਥ ਘਟ ਗਈ ਜੀ। ਫਿਰ ਹੋ ਸਕਦਾ ਤੁਹਾਡਾ ਵਿਟਾਮਿਨ ਏ ਵੀ ਘਟਿਆ ਹੋਇਆ ਹੋਵੇ, ਜਿਹੜਾ ਬ੍ਰੇਨ ਦੀ ਸਟਰੈਂਥ ਹੈ ਜੀ। ਹੋ ਸਕਦਾ ਤੁਹਾਡੀ ਅੱਗੇ ਕ੍ਰੀਕ ਬਣ ਗਈ ਹੋਵੇ, ਜਿਹੜੀਆਂ ਵੇਨਸ ਨੇ ਬਰੀਕ। ਮਿੱਠਾ ਜ਼ਿਆਦਾ ਖਾਂਦੇ ਹੋਵੋ ਤੁਸੀਂ, ਇਹ ਮਿੱਠਾ ਜ਼ਿਆਦਾ ਖਾਣਾ ਨਾਲ ਵੀ ਹੁੰਦਾ ਹੈ। ਚਾਕਲੇਟ, ਮਿੱਠਾ, ਚੀਨੀ। ਮੈਨੂੰ ਤਾਂ ਇਹ ਲੱਗਿਆ ਕਿ ਇਹ ਸਿਰਫ ਡਾਇਬਟੀਜ਼ ਵਾਲੇ ਪੇਸ਼ੈਂਟ ਹੀ ਜਿਨ੍ਹਾਂ ਨੂੰ ਮਿੱਠੇ ਦੀ ਜ਼ਿਆਦਾ ਉਹ ਹੁੰਦਾ ਕਿ ਮਿੱਠਾ ਜ਼ਿਆਦਾ ਖਾਣਾ ਆ। ਸੋਰਾਇਸਿਸ ਦਾ ਵੀ ਮਿੱਠੇ ਨਾਲ ਹੈਗਾ ਤਾਂ ਮਿੱਠੇ ਨਾਲ ਰਿਲੇਸ਼ਨ ਹੈ ਜੀ। ਫਿਰ ਜਦੋਂ ਤੁਹਾਨੂੰ ਜੋੜਾਂ ਦੀ ਦਰਦ ਹੋਏ ਨਾ ਤੇ ਨਾਲ ਤੁਹਾਨੂੰ ਕਦੇ ਕਦੇ ਇੱਛੀ ਵੀ ਹੋਏ ਜਿਸਮ ਵਿੱਚ, ਜਦੋਂ ਤੁਹਾਨੂੰ ਸੋਰਾਇਸਿਸ ਆ ਰਹੇ, ਅੱਛਾ,
ਤੇ ਤੁਹਾਨੂੰ ਅਰਥਰਾਈਟਿਸ ਵੀ ਆ ਰਿਹਾ ਤੇ ਸੋਰਾਇਸਿਸ ਵੀ ਆ ਰਿਹਾ, ਦੋਨੋਂ ਇਕੱਠੇ ਆ ਰਹੇ। ਜੀ ਔਰ ਜਿਹਨੂੰ ਹੋਇਆ ਹੋਵੇ ਉਹਨੂੰ ਜੋੜਾਂ ਦੀ ਦਰਦ ਹੋਵੇ ਤੇ ਇਹਦਾ ਮਤਲਬ ਉਹਨੂੰ ਉਸ ਕਿਸਮ ਦਾ ਸੋਰਾਇਸਿਸ ਹੋ ਗਿਆ। ਠੀਕ ਉਹਦੀਆਂ ਵੀ ਫਿਰ ਬਹੁਤ ਸਾਰੀਆਂ ਦਵਾਈਆਂ। ਫਿਰ ਇਹਦੀ ਇੱਕ ਡਾਕਟਰ ਰੈਕਮੈਂਡ ਦੇ ਨੰਬਰਸ ਵੀ ਹੈ ਇਹਦੇ ਲਈ, R65 R13। ਜੀ ਇਹ ਲੈ ਕੇ ਇਹਨੂੰ ਇਹਦੇ 10-10 ਕਤਰੇ ਅੱਧੇ ਘੰਟੇ ਦੇ ਫਰਕ ਨਾਲ ਸਵੇਰ ਦੁਪਹਿਰ ਸ਼ਾਮ ਲੈਣੇ ਸ਼ੁਰੂ ਕਰੋ। ਇਹਦੀ ਦਵਾਈ ਸਲਫਰ 200 ਵੀ ਆ, ਉਹਦੇ 5 ਕਤਰੇ ਸਵੇਰ ਰੋਜ਼ਾਨਾ ਲੈਣੇ ਸ਼ੁਰੂ ਕਰੋ। ਫਿਰ ਇਹਦੀ ਦਵਾਈ ਆਰਸੈਨਿਕ ਆਇਓਡੇਟਮ ਹੈ 1 ml, ਉਹਦੇ 5 ਕਤਰੇ ਦੁਪਹਿਰ ਨੂੰ ਲੈਣਾ ਸ਼ੁਰੂ ਕਰੋ। ਫਿਰ ਇਹਦੀ ਦਵਾਈ ਸਿਲੀਸ਼ੀਆ 1 ml ਹੈ, ਅਗਰ ਮਟੀਰੀਅਲ ਨਿਕਲ ਰਿਹਾ ਉਹਦੇ 5 ਕਤਰੇ ਨਾਸ਼ਤੇ ਤੋਂ ਬਾਅਦ ਲੈਣੇ ਸ਼ੁਰੂ ਕਰ ਦਿਓ। ਫਿਰ ਇਹਦੀ ਦਵਾਈ ਇੱਕ ਹੋਰ ਵੀ ਹੈ, ਸੋਰਾਈਨਮ ਹੀ ਉਹਦਾ ਨਾਮ ਹੈ 1 ml, ਉਹਦੇ 5 ਕਤਰੇ ਸ਼ਾਮ ਨੂੰ ਲੈਣਾ ਸ਼ੁਰੂ ਕਰ ਦਿਓ। ਜਿਵੇਂ ਜਿਵੇਂ ਘਟਦਾ ਜਾਏ ਉਵੇਂ ਉਵੇਂ ਇਹਨਾਂ ਦੀ ਇੰਟੈਂਸਿਟੀ ਨੂੰ ਰਿਡਿਊਸ ਕਰਦੇ ਜਾਓ। ਬਿਲਕੁਲ। ਤੇ ਇਹ ਜਿੰਨੇ ਵੀ ਇਹ ਦਵਾਈਆਂ ਨੇ, ਇਹ ਜੇ ਖਾਸ ਤੌਰ ਤੇ ਸੋਰਾਇਸਿਸ ਦੀਆਂ ਜਿਹੜੀਆਂ ਦਵਾਈਆਂ ਨੇ, ਇਹਨਾਂ ਨੂੰ ਆਪਣੀ ਮਰਜ਼ੀ ਨਾਲ ਅਗਰ ਤੁਸੀਂ ਨਾ ਲਓ ਤਾਂ ਜ਼ਿਆਦਾ ਅੱਛਾ ਹੈ। ਜੀ ਕਿਸੇ ਐਸੇ ਡਾਕਟਰ ਕੋਲ ਜਾਓ ਜਿਹੜਾ ਮਿੱਠੀਆਂ ਗੋਲੀਆਂ ਨਹੀਂ ਦਿੰਦਾ, ਜਿਹੜਾ ਪੂਰੀ ਪੋਟੈਂਸੀ ਦਿੰਦਾ ਹੋਵੇ ਤੇ ਜ਼ਿਆਦਾ ਪੈਸਾ ਲੱਗਦਾ। ਬਿਲਕੁਲ। ਤੇ ਜਿਹੜਾ ਪੋਟੈਂਸੀ ਦੇਗਾ ਉਹ ਜ਼ਿਆਦਾ ਪੈਸੇ ਲਏਗਾ ਜੀ, ਤੇ ਜਿਹੜਾ ਮੈਨੂੰ ਲੱਗਦਾ ਕਿ ਦੇਖ ਕੇ ਪਛਾਣ ਪਾਵੇ ਕਿ ਇਹ ਸੋਰਾਇਸਿਸ ਹੈ ਜਾਂ ਕੋਈ ਹੋਰ ਬਿਮਾਰੀ ਜਾਂ ਐਗਜ਼ੀਮਾ, ਜਿਹਨੂੰ ਪਤਾ ਲੱਗ ਜਾਏ, ਜਿਸ ਡਾਕਟਰ ਦੀ ਆਬਜ਼ਰਵੇਸ਼ਨ ਅੱਛੀ ਹੋਏ ਔਰ ਉਹ ਤੁਹਾਨੂੰ ਪਿਓਰ ਦਵਾਈ ਦੇ, ਜਰਮਨੀ ਦੀ ਜਾਂ ਫਰਾਂਸ ਦੀ ਜਾਂ ਪਿਓਰ ਬੜੀ ਅੱਛੀ ਕਿਸੇ ਮਹਿੰਗੀ ਕੰਪਨੀ ਦੀ ਦਵਾਈ ਦੇ, ਇਹ ਐਸਾ ਕੰਮ, ਇਹਦਾ ਇਲਾਜ ਕਿਤੇ ਨਹੀਂ ਹੋਰ ਹੋਣਾ।